ਚੀਖਾਂ ਮਾਰ ਮਾਰ ਕੇ ਰੋ ਰਹੀਆਂ ਔਰਤਾਂ ਉਹ ਨੇ ਜਿਨ੍ਹਾਂ ਦੇ ਨੌਜਵਾਨ ਲੜਕੇ ਨੂੰ ਕੁੱਟ ਕੁੱਟ ਕੇ ਮੌਤ ਦੇ ਘਾਟ ਉਤਾਰਿਆ ਗਿਆ। ਕੁਝ ਨਿਹੰਗ ਸਿੰਘਾਂ ਤੇ ਗੰਭੀਰ ਇਲਜ਼ਾਮ ਲੱਗੇ ਨੇ ਕਿ ਉਹਨਾਂ ਨੇ ਲੜਕੇ ਨੂੰ ਕੁੱਟ ਕੁੱਟ ਕੇ ਮਾਰ ਦਿੱਤਾ। ਦੱਸ ਦਈਏ ਕਿ ਕੁਝ ਨਿਹੰਗ ਨਸ਼ਾ ਛੁਡਾਊ ਕੇਂਦਰ ਚਲਾ ਰਹੇ ਸੀ। ਅਕਸਰ ਪਿੰਡਾਂ ਦੇ ਵਿੱਚ ਜਾ ਕੇ ਜੋ ਨੌਜਵਾਨ ਨਸ਼ੇ ਦੇ ਵਿੱਚ ਗੁਲਤਾਨ ਹੁੰਦੇ ਸੀ ਉਹਨਾਂ ਨੂੰ ਆਪਣੇ ਨਾਲ ਲੈ ਜਾਂਦੇ ਸੀ, ਤਾਂ ਇਹ ਨੌਜਵਾਨ ਆ ਜਿਹੜਾ ਤਸਵੀਰਾਂ ਦੇ ਵਿੱਚ ਨਜ਼ਰ ਆ ਰਿਹਾ, ਇਸ ਨੂੰ ਨਿਹੰਗ ਸਿੰਘ ਆਪਣੇ ਨਾਲ ਲੈ ਗਏ, ਤਾਂ ਦੋਸ਼ ਇਹ ਲੱਗੇ ਨੇ ਕਿ ਨਿਹੰਗ ਸਿੰਘ ਨੇ ਇਸ ਨੌਜਵਾਨ ਨੂੰ ਕੁੱਟ ਕੁੱਟ ਕੇ ਮਾਰ ਦਿੱਤਾ। ਮ੍ਰਿਤਕ ਨੌਜਵਾਨ ਦੇ ਭਰਾ ਦੇ ਬਿਆਨਾਂ ਦੇ ਆਧਾਰ ਤੇ ਪੁਲਿਸ ਨੇ 3 ਨਿਹੰਗ ਸਿੰਘਾਂ ਦੇ ਖਿਲਾਫ ਪਰਚਾ ਦਰਜ ਕੀਤਾ। ਮੋਗਾ ਦੇ ਨਿਹਾਲ ਸਿੰਘ ਵਾਲਾ ਦੇ ਪੱਤੋਂ ਹੀਰਾ ਸਿੰਘ ਵਿਖੇ ਇਹ ਘਟਨਾ ਹੋਈ। ਮ੍ਰਿਤਕ ਲੜਕੇ ਦੇ ਭਰਾ ਦੇ ਬਿਆਨਾਂ ਤੋਂ ਬਾਅਦ ਪੁਲਿਸ ਨੇ ਨਿਹੰਗ ਸਿੰਘਾਂ ਦੇ ਖਿਲਾਫ ਪਰਚਾ ਦਰਜ ਕੀਤਾ। ਨੌਜਵਾਨ ਨਵਦੀਪ ਸਿੰਘ ਨੂੰ ਬੁਰੀ ਤਰ੍ਹਾਂ ਕੁੱਟਿਆ ਗਿਆ, ਪਿੰਡ ਮਿਨੀਆਂ ਦਾ ਇਹ ਰਹਿਣ ਵਾਲਾ ਸੀ। ਸੋ ਦੱਸ ਦਈਏ ਕਿ ਨਿਹੰਗ ਜਥੇਬੰਦੀ ਹੈ ਇੱਕ, ਉਹ ਨਸ਼ਾ ਛੁਡਾਊ ਕੇਂਦਰ ਚਲਾ ਰਹੀ ਹੈ ਇੱਕ ਡੇਰੇ ਦੇ ਵਿੱਚ। ਅਕਸਰ ਪਿੰਡਾਂ ਦੇ ਵਿੱਚ ਜਾ ਕੇ ਉਹਨਾਂ ਨੌਜਵਾਨਾਂ ਨੂੰ ਆਪਣੇ ਨਾਲ ਲੈ ਜਾਂਦੇ ਨੇ ਜੋ ਨਸ਼ੇ ਦੇ ਵਿੱਚ ਡੁੱਬੇ ਹੁੰਦੇ ਨੇ, ਤਾਂ ਜਦੋਂ ਪਿੰਡ ਮਿਨੀਆਂ ਦੇ ਵਿੱਚ ਪਹੁੰਚੇ ਤਾਂ ਇੱਕ ਨੌਜਵਾਨ ਉਹਨਾਂ ਨੂੰ ਮਿਲਿਆ ਜੋ ਨਸ਼ਾ ਕਰਦਾ ਸੀ, ਨਸ਼ੇ ਦੇ ਵਿੱਚ ਧੁੱਤ ਸੀ, ਤਾਂ ਨਿਹੰਗ ਸਿੰਘ ਉਸ ਨੂੰ ਆਪਣੇ ਨਾਲ ਲੈ ਗਏ, ਡੇਰੇ ਦੇ ਵਿੱਚ ਰੱਖਿਆ ਗਿਆ। ਤਾਂ ਉਸ ਨੌਜਵਾਨ ਦੇ ਵੱਲੋਂ ਕਈ ਵਾਰ ਆਪਣੇ ਭਰਾ ਦੇ ਨਾਲ ਗੱਲ ਸਾਂਝੀ ਕੀਤੀ ਗਈ ਕਿ ਨਿਹੰਗ ਸਿੰਘ ਉਸ ਨੂੰ ਬੁਰੇ ਤਰੀਕੇ ਨਾਲ ਕੁੱਟਦੇ ਨੇ, ਪਰ ਉਸਦੇ ਭਰਾ ਨੇ ਯਕੀਨ ਨਹੀਂ ਕੀਤਾ। ਉਸਨੇ ਸੋਚਿਆ ਕਿ ਨਸ਼ਾ ਕਰਦਾ ਝੂਠ ਬੋਲਦਾ ਹੋਵੇਗਾ, ਪਰ ਉਸ ਨੌਜਵਾਨ ਨੂੰ ਹੁਣ ਕੁੱਟ ਕੁੱਟ ਕੇ ਮਾਰ ਦਿੱਤਾ। ਇਹ ਮ੍ਰਿਤਕ ਦੇ ਭਰਾ ਦੇ ਇਲਜ਼ਾਮ ਨੇ ਉਸਨੇ FIR ਦਰਜ ਕਰਵਾਈ। ਸੋ ਪੁਲਿਸ ਨੇ 3 ਨਿਹੰਗ ਸਿੰਘਾਂ ਦੇ ਖਿਲਾਫ ਹੁਣ ਪਰਚਾ ਦਰਜ ਕੀਤਾ। ਲਾਸ਼ ਨੂੰ ਸਿਵਲ ਹਸਪੀਟਲ ਦੇ ਵਿੱਚ ਲਿਆਂਦਾ ਗਿਆ ਜਿੱਥੇ ਉਸਦਾ ਪੋਸਟਮਾਰਟਮ ਹੋਵੇਗਾ। ਮੋਗਾ ਦੇ ਨਿਹਾਲ ਸਿੰਘ ਵਾਲਾ ਦੇ ਪੱਤੋ ਹੀਰਾ ਸਿੰਘ ਦਾ ਇਹ ਮਾਮਲਾ ਹੈ। ਅਮਨਦੀਪ ਕੌਰ, ਜੋ ਅੱਜ ਘਟਨਾ ਹੋਈ ਹੈ ਜੀ, ਕੀ ਹੋਇਆ ਸਾਰਾ ਕੁਝ? ਦੇ ਮੇਰਾ ਛੋਟਾ ਬੇਟਾ ਸੀਗਾ ਜੀ, ਪੱਤੋ ਨਿੰਗਾ ਕੋਲ, ਹਜੇ ਹਫਤਾ ਕੀ ਹੋਇਆ ਸੀ ਵੀਰੇ, ਥੋੜਾ ਜਿਹਾ ਵੀ ਗਲਤ ਸੋਸਾਇਟੀ ਚ ਪੈ ਗਿਆ ਸੀਗਾ, ਤੇ ਅੱਜ ਉਹਨਾਂ ਨੇ ਗਜਾ ਕਰਨ ਭੇਜਿਆ ਸੀ, 4-5 ਦਿਨ ਹੋ ਗਏ ਸੀਗੇ ਜੀ। ਤੇ ਚਲੋ ਵੀਰੇ, ਬੱਚਾ ਹੈਗਾ ਕਿਹੜਾ ਬਾਹਲਾ ਵੱਡਾ ਹੈਗਾ, ਉਹ ਮੋਟਰਸਾਈਕਲ ਲੈ ਕੇ ਨਿਹਾਲਿਆ ਲਿਆ ਗਿਆ, ਤੇ ਚਾਹ ਵਾਲੇ ਕੋਲ ਇੱਕ ਮੋਟਰਸਾਈਕਲ ਖੜਾ ਗਿਆ, ਮੈਨੂੰ ਫੋਨ ਆ ਗਿਆ ਵੀ ਮੰਮੀ ਉਹਨਾਂ ਦਾ ਮੋਟਰਸਾਈਕਲ ਉੱਥੇ ਆ, ਵੀ ਦੱਸ ਦਿਓ। ਤੇ ਉਹਨਾਂ ਨੇ ਕਿਤੇ, ਚਲੋ ਮੇਰਾ ਬੇਟਾ ਉਹਨਾਂ ਦੇ ਹੱਥ ਲੱਗ ਗਿਆ, ਉਹਨਾਂ ਨੇ ਕੁੱਟ, ਤੁਸੀਂ ਦੇਖੇ ਵੀਰੇ ਕਿੰਨਾ ਕੁੱਟਿਆ ਉਹਨਾਂ ਨੇ ਮੇਰੇ ਬੇਟੇ ਨੂੰ, ਕੁੱਟ ਕੁੱਟ ਕੇ ਮਾਰਤਾ। ਬੇਟੇ ਦਾ ਨਾਂ ਕੀ ਹੈ? ਨਵਦੀਪ ਸਿੰਘ ਵੀਰੇ। ਉਮਰ ਕਿੰਨੀ ਹੈ? 20 ਸਾਲ ਦਾ ਹੋਣ ਵਾਲਾ ਸੀ। ਤੇ ਇਹ ਘਟਨਾ ਕਿੰਨੇ ਵਜੇ ਦੀ ਹੈ ਵੀਰੇ? ਸਵੇਰ ਦੀ ਗੱਲ ਹੈਗੀ। ਹਸਪੀਟਲ ਕਿੰਨੇ ਵਜੇ ਲੈ ਕੇ ਆਏ ਤੁਸੀਂ? ਹਸਪੀਟਲ ਜੀ, ਮੈਂ ਵੀਰੇ ਉਹਨਾਂ ਨੇ ਮੁੱਕਿਆ ਵਈ ਲਿਆਂਦਾ ਹਸਪੀਟਲ, ਉਹ ਭੱਜ ਗਏ, ਮਤਲਬ ਇਹਨੂੰ ਮਤਲਬ ਬੇਟੇ ਨੂੰ ਤਾਰ ਕੇ, ਬਸ ਆਪ ਮੇਰਾ ਬ੍ਰਦਰ ਜਦੋਂ ਗਾਲਾਂ ਕੱਢਣ ਲੱਗ ਗਿਆ, ਉਹਨਾਂ ਨੇ ਗੱਡੀ ਸਟਾਰਟ ਕਰਕੇ ਉਹ ਭੱਜ ਗਏ। ਹਾਂਜੀ ਵੀਰਾ, ਗਿਆ ਵਾ ਰਣਦੀਪ ਸਿੰਘ ਜੀ। ਤੁਹਾਡੇ ਕੀ ਲੱਗਦੇ ਸੀ? ਮੇਰਾ ਛੋਟਾ ਭਾਈ ਸੀਗਾ ਜੀ। ਕੀ ਗੱਲਬਾਤ ਹੋਈ ਸੀ? ਗੱਲਬਾਤ ਜੀ, ਉਹ ਪੱਤੋ ਦਾਖਲ ਕਰਾਇਆ ਵਾ ਸੀਗਾ ਜੀ ਨਿੰਗਾ ਕੋਲੇ, ਉੱਥੇ ਉਹਨਾਂ ਨੇ ਗਜਾ ਕਰਨ ਭੇਜਤਾ ਸਵੇਰੇ, ਉਹਨਾਂ ਦਾ ਨਾਲ ਹੀ ਮੋਟਰਸਾਈਕਲ ਭਜਾ ਲਾਇਆ, ਨਾਲੇ ਉੱਥੋਂ ਭੱਜਿਆ, ਤੇ ਉਦੋਂ ਬਾਅਦ ਉਹਨੂੰ ਲੱਭਣ ਲੱਗ ਗਏ ਮੇਰੇ ਭਾਈ ਨੂੰ, ਲੱਭਦੇ ਲੱਭਦੇ ਉਹਨਾਂ ਦੇ ਹੱਥ ਲੱਗ ਗਿਆ, ਤੇ ਜਦੋਂ ਹੱਥ ਲੱਗ ਗਿਆ ਉਹਨਾਂ ਨੇ ਕੁੱਟਿਆ ਬਹੁਤ, ਥਾਣੇ ਵਾਲੀ ਗਲੀ ਵਿੱਚ, ਸਾਰੀ ਮਾਰਕੀਟ ਗਵਾ ਗਈ, ਸਾਰਿਆਂ ਦੇ ਸਾਹਮਣੇ ਕੁੱਟਿਆ ਬਹੁਤ ਜ਼ਿਆਦਾ। ਕੈਮਰੇ ਲੱਗੇ ਹੋਏ ਜੀ, ਕੈਮਰਿਆਂ ਚ ਆ ਜਾਊਗਾ।
ਸਾਨੂੰ ਤਾਂ ਇਨਸਾਫ ਚਾਹੀਦਾ ਜੀ। ਇਹਦੇ ਵਿੱਚ ਜੀ ਕੱਲ੍ਹ ਆਪਣਾ ਰਣਦੀਪ ਸਿੰਘ ਵਾਸੀ ਮੀਨੀਆ ਵੱਲੋਂ ਬਿਆਨ ਲਿਖਾਇਆ ਗਿਆ ਜਿਹਦੇ ਵਿੱਚ ਦੱਸਿਆ ਗਿਆ ਕਿ ਇੱਕ ਉਹਦਾ ਬ੍ਰਦਰ ਨਵਦੀਪ ਸਿੰਘ ਜੋ ਕਿ ਪੱਤੋ ਵਿਦਿਆਲਿਆ ਵਿੱਚ ਜਿੱਥੇ ਨਸ਼ਾ ਛੜੂ ਕੇਂਦਰ ਚੱਲ ਰਿਹਾ ਸੀਗਾ ਉਹਦੇ ਵਿੱਚ ਦਾਖਲ ਕੀਤਾ ਗਿਆ ਸੀ, ਜੋ ਕੱਲ੍ਹ ਉਹਨਾਂ ਵੱਲੋਂ ਉਹਦਾ ਫੋਨ ਆਇਆ ਕਿ ਉਸਦੇ ਭਰਾ ਨੂੰ ਕੁੱਟਮਾਰ ਕੀਤੀ ਗਈ ਹੈ, ਸੁਖਪਾਲ ਸਿੰਘ ਅਤੇ ਕੁਛ ਹੋਰ ਅਣਪਛਾਤੇ ਵਿਅਕਤੀ ਸੀ, ਜੋ ਦੌਰਾਨ ਨੇ ਕੁੱਟਮਾਰ ਕਰਨ ਤੋਂ ਬਾਅਦ ਹਸਪਤਾਲ ਵਿੱਚ ਉਸਦੀ ਡੈਥ ਹੋ ਚੁੱਕੀ ਹੈ ਜੀ। ਕੁੱਟਮਾਰ ਕਿਉਂ ਕੀਤੀ ਜੀ? ਇਹਦੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਜੀ। ਇਹ ਸੁਖਪਾਲ ਕੌਣ ਹੈ ਜੀ? ਸੁਖਪਾਲ ਸਿੰਘ ਇੱਕ ਉੱਥੇ ਜੀ ਡੇਰਾ ਜੀ ਉਹਦੇ ਵਿੱਚ ਮੁਖੀ ਹੈ ਜੀ, ਇਹ ਨਿਹੰਗ ਨੇ। ਹਾਂਜੀ ਹਾਂਜੀ। ਇਹਨਾਂ ਵੱਲੋਂ ਕੁੱਟਮਾਰ ਕੀਤੀ ਗਈ? ਇਹਨਾਂ ਵੱਲੋਂ ਐਲੀਗੇਸ਼ਨ ਇਹਨਾਂ ਵੱਲ ਲੱਗੇ ਵੀ ਜੀ। ਪਰਿਵਾਰ ਵੱਲੋਂ ਕਿਹਾ ਜਾ ਰਿਹਾ ਕਿ ਗਜ਼ਾ ਮੰਗਣ ਭੇਜਿਆ ਸੀਗਾ, ਜਿਸ ਤੋਂ ਬਾਅਦ ਉਹਨੇ ਮੋਟਰਸਾਈਕਲ ਲੈ ਕੇ ਉਸ ਤੋਂ ਬਾਅਦ ਫੋਨ ਕਰ ਦਿੱਤਾ ਗਿਆ ਜੀ ਪਰਿਵਾਰ ਨੇ ਇਹਨੇ ਗੱਲ। ਹਾਂਜੀ, ਉਹ ਵੈਰੀਫਿਕੇਸ਼ਨ ਕਰ ਰਹੇ ਉਹਦੇ ਵਿੱਚ ਸਾਰੀ ਜੀ। ਕਾਰਵਾਈ ਕੀ ਕੀਤੀ ਗਈ? 302 ਦਾ ਪਰਚਾ ਹੋ ਚੁੱਕਿਆ, 191 ਨੰਬਰ FIR ਜੀ ਕੱਲ੍ਹ, 302, 148, 149 ਜੀ। ਕਿੰਨੇ ਜਣਿਆਂ ਦਾ ਪਰਚਾ ਹੋਇਆ ਜੀ? ਬਾਈ ਨੇਮ ਸੁਖਪਾਲ ਸਿੰਘ ਸੁੱਖਾ ਅਤੇ ਬਾਕੀ ਅਣਪਛਾਤੇ ਵਿਅਕਤੀ ਹੈ ਜੀ। ਅਤੇ ਸੁਖਪਾਲ ਸਿੰਘ ਕਦੋਂ ਤੋਂ ਨਸ਼ਾ ਛੁਡਾਓ ਕੇਂਦਰ ਚਲਾ ਰਹੇ ਸੀਗੇ? ਇਹਦੀ ਵੈਰੀਫਿਕੇਸ਼ਨ ਕੱਲ੍ਹ ਚੱਲ ਰਹੀ ਜੀ ਹਾਲੇ ਜੀ। ਇਹ ਲੀਗਲ ਸੀਗਾ ਕਿ ਇਲੀਗਲ ਸੀਗਾ ਸਰ? ਨਹੀਂ, ਇਨਵੈਸਟੀਗੇਸ਼ਨ ਦਾ ਪਾਰਟ ਹੈ ਜੀ। ਦੇਖ ਰਹੇ ਸਰ, ਜਿਨ੍ਹਾਂ ਨੇ ਮਾਮਲਾ ਦਰਜ ਕੀਤਾ ਉਹ ਕੀ ਫੜ ਲਏ ਗਏ? ਅਰੈਸਟ ਬਾਕੀ ਹੈ ਜੀ, ਅਰੈਸਟ ਜਾਰੀ ਜੀ, ਭਾਲ ਉਹਨਾਂ ਦੇ ਫੜੇ ਜਾਣਗੇ ਜਲਦੀ ਜੀ।